19 इलेक्शन 19 लोकसभा चुनाव वास्ते जा रहे हैं। सत्कारयोग साथियों, तुहाडा पहला भी बहुत बड़ा सहयोग होंदा, पर जिहड़ी इस बार दी इलेक्शन है इह कोई वक्खरी किस्म दी इलेक्शन है, क्योंकि अज तो 5 साल पहला मोदी ने लोगों नूं गुमराह किया कि मैं तुहाडी सेवा करनी है, मैं चौकीदार बन के तुहाडी सेवा करूंगा, 15-15 लाख रुपया तुहाडे खातियां विच लैके आऊंगा और 2 करोड़ हर साल मैं बेरोजगारां नूं नौकरी दूंगा। गल इत्थे ही बस नहीं, मैं गरीबी दुबी दूर करूंगा, मैं महंगाई भी दूर करूंगा, मैं एजुकेशन भी फ्री दूंगा। पर 5 सालां दे विच इह रिजल्ट सामने आ गया कि देश दा जिहड़ा प्रधानमंत्री मोदी है सब तो भ्रिष्ट, सब तो निकम्मा, सब तो कोड़ी प्रधानमंत्री बनिया। इदां दा पहला कदे कोई प्रधानमंत्री नहीं बनिया। ओहदे पर कैप्टन आया, कैप्टन ने भी सौ खाधी कि मैं भी 2 महीने विच अंदर बंद कर दूं। कैप्टन दे वादा दोनों रिश्तेदार है, शायद साथियों तुहानूं शायद जानकारी ना होवे, दोनों सगे दोनों कुड़म ने, आपस च पूरी रिश्तेदारी है, दोनों ने समझौता हो गया कि मैं तेनों बनाया तू मैनू बनाया, आपां दोनों ने एक दूजे की राखी करनी आ। हालात यह बने ने, अज जिहड़े गुरु ग्रंथ साहिब दी बीआरपी करन वाले लोग है अज वी उह जेलां तों बाहर तो बने आ। बहुजन समाज पार्टी अते बरगाणी मोर्चे ने बरगाणी विच मोर्चा लाया, उत्थे 2 साथी शहीद हो गए, पर अफसोस इस गल दा कि एही बादल साहब उहनां लोकां नूं कुट कटाउण वास्ते लगे रहे। महाराजे पैदा होंगे उस औरत कदे महाराज नहीं कहना चाहिए, और संविधान जिस संविधान ने बाबा साहब के संविधान ने औरत बराबर का दर्जा दिता, सिर्फ पूरे देश दे चाहे मुसलमान है चाहे सिख है चाहे ईसाई है सारिया औरतों को बराबर का दर्जा दिता। तुम पढ़िया होना, क्योंकि आजादी तो पहला जो कोई आदमी मरता सी उसके घर वाले वाले नाल ही सदी कर दिता जाता सी, क्योंकि सारे आज आदमी तो सारे बराबर का अधिकार है, अगर बराबर का अधिकार ना दिता तो औरतों के स्कूलों में ना जा सकदियां, पढ़ लिख ना जा सकदियां, अज नौकरी ना कर सकदियां, अज डॉक्टर ना बन सकदियां, अज पायलट ना बन सकदियां, अज इंदिरा गांधी अज देश दिया बड़िया बड़े अहदे ते ना जा सकदियां। यह बाबा साहब डॉक्टर अंबेडकर की मेहरबानी है, अगर देश की प्रधानमंत्री इंदिरा गांधी नूं बनिया बंदा प्रधानमंत्री बनने का मौका मिलिया, यह बाबा साहब डॉक्टर अंबेडकर के संविधान की बदौलत बनिया। अगर बाबा साहब डॉक्टर अंबेडकर के संविधान के विच औरत नूं बराबर का दर्जा ना मिलता तो देश का प्रधानमंत्री कदे इंदिरा गांधी ना बनती, उन्हें किसी ने चपरासी भर्ती नहीं करना। मेरे वीर बुजुर्ग नौजवान सारिआं नूं मेरी फतेह प्रवान की जाए, वाहिगुरू जी का खालसा वाहिगुरू जी की फतेह। बड़ी खुशी है कि अज तुहाडे इत्थे अपने विचार साझे करन दा मैनूं मौका मिलिआ, ते चोल दा तां ब्यूगल वज चुकिआ, तुहानूं सारिआं नूं पता 19 तरीक नूं चोणां होणीआं, सब सिर्फ हुण अज असीं 10 तरीक ते आ गए, हफ्ता रहि गिआ हुण साडे कोल, सिर्फ हफ्ता रहि गिआ, इस हफ्ते नूं असीं किसी ਵਧੀਆ ਤਰੀਕੇ ਨਾਲ ਇਸਤੇਮਾਲ ਕਰੀਏ, ਜਿੱਥੇ ਜਿੱਥੇ ਤੱਕ ਤੁਹਾਡੀ ਪਹੁੰਚ, ਜਿੱਥੇ ਪਹੁੰਚਦੀ ਤੁਹਾਡੀ ਆਵਾਜ਼ ਸਾਰੇ ਪਾਸੇ ਘੁੰਮੋ, ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ, ਜਿੱਥੇ ਜਿੱਥੇ ਤੁਹਾਡੀ ਪਹੁੰਚ ਹੈ ਸਾਰੇ ਨਾਲ ਤੁਸੀਂ ਪਹੁੰਚ ਕੇ ਪ੍ਰਚਾਰ ਕਰੋ, ਤਾਂ ਕਹਿ ਦਿਓ ਉਹਨਾਂ ਨੂੰ ਬਦਲਾਅ ਦਾ ਸਮੇਂ ਆ ਗਿਆ, 8 ਪਾਰਟੀਆਂ ਦਾ ਕਰਜੋੜ ਹੋ ਗਿਆ, ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਪਿਛਲੇ 70-72 ਸਾਲਾਂ ਤੋਂ ਪੰਜਾਬ ਨੂੰ ਲੁੱਟਿਆ ਕੁੱਟਿਆ, ਉਹਨਾਂ ਦਾ ਹੁਣ ਇੱਕ ਸਮਾਂ ਖਤਮ ਹੋ ਗਿਆ, ਉਹਨਾਂ ਦਾ ਰਾਜ ਖਤਮ ਹੋ ਗਿਆ, ਉਹਨਾਂ ਨੂੰ ਤੋੜਨ ਦਾ ਸਮਾਂ ਆ ਗਿਆ। ਹੁਣ ਇਹਨਾਂ ਪਾਰਟੀਆਂ ਨੇ ਆਪਸੀ ਸਮਝੌਤੇ ਰਾਹੀਂ 5 ਸਾਲ ਤੁਸੀਂ ਰਾਜ ਕਰ ਲਓ, 5 ਸਾਲ ਅਸੀਂ ਰਾਜ ਕਰ ਲੈਂਦੇ ਹਾਂ। ਕਾਂਗਰਸ ਅਕਾਲੀ ਭਾਜਪਾ ਨੇ 70-72 ਸਾਲ ਪੰਜਾਬ ਸੂਬੇ ਤੇ ਰਾਜ ਕੀਤਾ, ਕਿਸੇ ਹੋਰ ਨੇ ਰਾਜ ਨਹੀਂ ਕੀਤਾ। ਇੱਥੇ ਜਿਹੜੇ ਸਾਡਾ ਦੇ ਹਾਲਾਤ ਸਾਡੇ ਅੱਜ ਹੈਗੇ, ਇਹ ਦੋਸ਼ੀ ਇਹੀ ਹੈ, ਹੋਰ ਜੋ ਮਰਜ਼ੀ ਕਹਿ ਲੈਣ, ਇੱਕ ਦੂਜੇ ਦੇ ਜੋਰ ਲਾ ਲੈਂਦੇ ਹੈ, ਪਰ ਅੰਦਰੋਂ ਇੱਕ ਮਿਲੀ ਭਗਤ ਹੈ, ਇਹ ਮਿਲੇ ਹੋਏ ਹੈ, 5 ਸਾਲ ਜਿਹੜਾ ਇੱਕ ਰਾਜ ਕਰ ਦਿੰਦਾ
ਫਿਰ ਚਲੋ ਤੁਸੀਂ ਨਾਰਾਜ਼ ਹੋ ਜਾਂਦੇ ਹੋ ਨਾ, ਤੁਸੀਂ ਕਹਿੰਦੇ ਚਲੋ ਇਹਨੂੰ ਛੱਡੋ ਦੂਜੇ ਨੂੰ ਫੜ ਲਓ। ਹਾਂਜੀ ਭਾਈ ਸਾਹਿਬ ਤੁਸੀਂ ਕਾਂਗਰਸ ਤੋਂ ਕਰਾ ਦਿੱਤਾ, ਤੁਸੀਂ ਦੂਜੇ ਕਹਿੰਦੇ ਉਹ ਕਹਿੰਦੇ ਇਹਨਾਂ ਨੇ ਬੜਾ ਦੁਖੀ ਕਰਤਾ, ਬੜਾ ਲੁੱਟਿਆ ਸਾਨੂੰ, ਹੁਣ ਅਸੀਂ ਕਾਂਗਰਸ ਅਕਾਲੀ ਭਾਜਪਾ ਨੂੰ ਦੇ ਦਿੰਦੇ ਆ। ਉਹ ਪ੍ਰਪੰਚ ਸਾਹਿਬ ਉਹ ਲੁੱਟਦੇ ਆ ਸਾਨੂੰ, ਉਸ ਤੋਂ ਬਾਅਦ ਤੁਸੀਂ ਕਹਿੰਦੇ ਚਲੋ ਯਾਰ ਇਹਨੇ ਤਾਂ ਬਹੁਤ ਲੁੱਟਿਆ ਸਾਨੂੰ, ਹੁਣ ਉਹਦੇ ਤੋਂ ਵਾਪਿਸ ਚਲ ਜਾਂਦੇ ਆ। ਤਾਂ ਇਸ ਕਰਕੇ ਇਸ ਮਿਲੀ ਭਗਤ ਨੇ ਸਾਨੂੰ ਬਿਲਕੁਲ ਹੀ ਪੰਜਾਬ ਦਾ ਬੇੜਾ ਗਰਕ ਕਰਤਾ, ਜਿਹੜਾ ਇੱਕ ਨੰਬਰ ਦਾ ਸੂਬਾ ਸੀਗਾ ਪੂਰੇ ਭਾਰਤ ਵਰਸ਼ ਵਿੱਚ, ਨੰਬਰ ਵਨ ਸੂਬਾ ਸੀਗਾ ਪੰਜਾਬ ਦਾ, ਉਹ 97ਵੇਂ ਨੰਬਰ ਤੇ ਲਿਆਂਦਾ ਇਹਨਾਂ ਨੇ, ਇਹਨਾਂ ਦੀ ਨਲੈਕੀਆਂ ਨਾਲ। ਨਾਲੇ ਸਾਡਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਜਿਹੜਾ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਸ ਇਲਾਕੇ ਨੂੰ ਪੂਰੇ ਪੰਜਾਬ ਸੂਬੇ ਵਿੱਚ ਸਭ ਤੋਂ ਪਿਛੜਾ ਇਲਾਕਾ ਕਰਤਾ, ਸਭ ਤੋਂ ਪਿਛੜਾ ਇਲਾਕਾ ਕਰਤਾ, ਇਹਨੂੰ ਇਹਨਾਂ ਨੇ ਬੈਕਵਰਡ ਏਰੀਆ ਕਲਾਣਾ ਸ਼ੁਰੂ ਕਰਤਾ। ਇਹ ਕਿਉਂ ਹੋਇਆ ਇਹ ਤਾਂ ਬੜੀ ਸਪਸ਼ਟ ਗੱਲ ਹੈ ਕਿ ਹਾਲੇ ਤਾਈਂ ਪਿਛਲੇ 70-72 ਸਾਲਾਂ ਤੋਂ ਉਹਨੇ ਇੱਕ ਵੀ ਮੈਂਬਰ ਆਫ ਪਾਰਲੀਮੈਂਟ ਸਾਡੇ ਇਲਾਕੇ ਦਾ ਨਹੀਂ ਬਣਿਆ। ਇਹਨਾਂ ਨੇ ਕੋਈ ਦਿੱਲੀਓ, ਕੋਈ ਪਟਿਆਲਿਓ, ਕੋਈ ਫਰੀਦਕੋਟ ਤੋਂ, ਕੋਈ ਲੁਧਿਆਣਿਓ, ਜਦੋਂ ਵੀ ਇਹਨਾਂ ਨੇ ਆਪਣੇ ਮੈਂਬਰ ਆਫ ਪਾਰਲੀਮੈਂਟ ਸਾਨੂੰ ਦਿੱਤਾ ਇਲਾਕੇ ਨੂੰ, ਇਹੋ ਜਿਹਾ ਬੰਦਾ ਦਿੱਤਾ ਜਿਹਦਾ ਕੋਈ ਸਾਡੇ ਇਲਾਕੇ ਨਾਲ ਕੋਈ ਜੁੜਦਾ ਹੀ ਨਹੀਂ ਰਿਸ਼ਤਾ, ਕੋਈ ਅੱਗਾ ਪਿੱਛਾ ਨਹੀਂ ਹੈ ਆਪਣੇ ਨਾਲ, ਕੋਈ ਕਿਤੋਂ ਬਣ ਕੇ ਲਿਆਉਂਦੇ ਆ। ਹੁਣ ਐਤਕੀ ਫਿਰ ਦੇਖੋ ਨਲੈਕਾਂ ਨੇ, ਕਾਂਗਰਸ ਪਾਰਟੀ ਨੇ ਤਿਵਾੜੀ ਸਾਹਿਬ ਚੰਗੇ ਭੁੱਲੇ ਜਿਹੜੇ ਦਿੱਲੀ ਬੈਠੇ ਸੀਗੇ ਉਹਨਾਂ ਨੂੰ ਫੜ ਕੇ ਲਿਆਂਦਾ ਇੱਥੇ। ਤੁਸੀਂ ਸੰਭਾਲੋ ਨਾ, ਪਤਾ ਕੀ ਸੰਭਾਲਣਾ ਉਹਨੇ, ਨਾ ਕਦੀ ਪਹਿਲਾਂ ਆਏ ਨਾ ਉਹਨੀ ਬਾਅਦ ਚ ਆਉਣਾ। 5 ਸਾਲ ਨੇ ਅਕਤੂਬਰ ਜਿਹੜੇ ਵੋਟਾਂ ਲੈ ਕੇ ਉਹਨੇ ਗਿਆ ਹੋ ਜਾਣਾ। ਹੁਣ ਚੰਡੂ ਬਾਜਵਾ ਸਾਹਿਬ ਦੀ ਗੱਲ ਕਰੀਏ, ਪਹਿਲਾਂ ਅਸੀਂ ਵੋਟਾਂ ਪਾਈਆਂ 2014 ਚ, 2014 ਜਿਹੜੇ ਵੋਟਾਂ ਪਾਈਆਂ ਉਹਨਾਂ ਨੇ ਕਦੇ ਆ ਕੇ ਸੰਭਾਲਿਆ ਉਹਨਾਂ ਨੂੰ, ਉਹਨਾਂ ਨੇ 2 ਪਿੰਡ ਲਿੱਤੇ ਗੋਦ ਇੱਥੇ ਸਾਡੇ ਸ੍ਰੀ ਅਨੰਦਪੁਰ ਸਾਹਿਬ ਵਿੱਚ, ਲੋਟੀਪੁਰ ਪਿੰਡ ਲਿੱਤਾ ਗੋਦ, ਇੱਕ ਮੋਹਾਲੀ ਦੇ ਕੋਲੇ 2 ਗੋਦ ਲਿੱਤਾ। ਦੋਹਾਂ ਪਿੰਡਾਂ 'ਚ ਉਹਨਾਂ ਨੇ ਇੱਕ ਵਾਰੀ ਗੇੜਾ ਨਹੀਂ ਮਾਰਿਆ, ਇੱਕ ਨਵਾਂ ਪੈਸਾ ਨਹੀਂ ਖਰਚਿਆ, ਕੋਈ ਵਿਕਾਸ ਨਹੀਂ ਕੀਤਾ, ਕੁਛ ਨਹੀਂ ਕੀਤਾ। ਹੁਣ ਜੇ ਮੇਰਾ ਮਤਲਬ ਹੈ ਗੋਦ ਲੈਣ ਦਾ ਮਤਲਬ ਸ਼ਾਇਦ ਉਹਨਾਂ ਨੂੰ ਪਤਾ ਹੀ ਨਹੀਂ ਹੈ, ਕਹਿਦਾ ਦਿੰਦੇ ਆ ਗੋਦ ਲੈਣਾਗੇ ਪਿੰਡ ਨੂੰ, ਪਰ ਗੋਦ ਲੈਣ ਦਾ ਮਤਲਬ ਹੁੰਦਾ ਸੰਭਾਲੋਗੇ ਤੁਸੀਂ, ਉਹਦੇ ਸਾਰੇ ਪਿੰਡ ਤੇ ਜਾ ਕੇ ਦੁੱਖ ਸੁੱਖ ਵਿੱਚ ਤੁਸੀਂ ਸ਼ਾਮਿਲ ਹੋਗੇ, ਨਾਲੇ ਵਿਕਾਸ ਕਰਾਓਗੇ ਇਲਾਕੇ ਦੀ ਸੰਭਾਲ ਕਰਕੇ, ਮਗਰ ਹੋਇਆ ਨਹੀਂ। ਇਸ ਕਰਕੇ ਸਮਾਂ ਆ ਗਿਆ ਬਦਲਾਵ ਲਿਆਉਣ ਦਾ, ਇਹ ਸੁਨਹਿਰੀ ਮੌਕਾ ਆਪਣੇ ਕੋਲ ਹੈ, ਇਹ ਸੁਨਹਿਰੀ ਮੌਕਾ ਹੱਥੋਂ ਨਹੀਂ ਗਵਾਉਣਾ। ਹੁਣ ਪਹਿਲੀ ਵਾਰ 70-72 ਸਾਲਾਂ ਚੋਂ ਪਹਿਲੀ ਵਾਰ ਐਡਾ ਮਜ਼ਬੂਤ ਗੱਠਜੋੜ ਤਿਆਰ ਹੋ ਗਿਆ, ਪੰਜਾਬ ਡੈਮੋਕਰੈਟਿਕ ਅਲਾਇੰਸ, ਪੰਜਾਬ ਜਮਹੂਰੀ ਗੱਠਜੋੜ, ਜਿਹਦੇ ਵਿੱਚ ਸਾਰੇ ਪੰਜਾਬ ਦੇ ਹਿੱਤ ਚ ਬੋਲਣ ਵਾਲੇ ਸਾਰੇ ਬੰਦੇ, ਵੱਡੇ ਵੱਡੇ ਲੀਡਰ ਉਹਨਾਂ ਨੇ ਆਪਣੀ ਇਹਦੇ ਵਿੱਚ ਸ਼ਾਮਿਲ ਹੋ ਗਏ, ਇਸ ਗੱਠਜੋੜ ਦੇ ਵਿੱਚ ਸਾਡੇ ਨਾਲ ਸ਼ਾਮਿਲ ਹੈ। ਆਪਣੇ ਸੁਖਪਾਲ ਖੇਰਾ ਜੀ ਬਾਰੇ ਤੁਸੀਂ ਸੁਣਿਆ ਹੋਣਾ, ਸਾਡੇ ਨਾਲ ਸੁਖਪਾਲ ਖੇਰਾ ਜੀ ਸ਼ਾਮਿਲ ਹੈ, ਸਾਡੇ ਨਾਲ ਸਿਮਰਜੀਤ ਬੈਂਸ ਸਾਹਿਬ ਸ਼ਾਮਿਲ ਨੇ, ਡਾਕਟਰ ਧਰਮਵੀਰ ਗਾਂਧੀ ਸ਼ਾਮਿਲ ਨੇ, ਸਾਡੇ ਨਾਲ ਸਾਡੇ ਕਾਮਰੇਡ ਵੀਰ ਬੰਦ ਸਿੰਘ ਬਰਾੜ ਜੀ CPI ਦੇ, ਸਾਡੇ ਕਮਿਊਨਿਸਟ ਵੀਰ ਮਗਨ ਰਾਮ ਪਾਸਲਾ ਜੀ RAPI ਦੇ, ਸਾਡੇ ਨਾਲ ਗੁਰਦੀਪ ਸਿੰਘ ਬਠਿੰਡਾ ਸਾਹਿਬ, ਭਾਈ ਮੋਕਮ ਸਿੰਘ ਯੂਨਾਈਟਿਡ ਅਕਾਲੀ ਦਲ ਦੇ, ਸਾਡੇ ਨਾਲ ਜਥੇਦਾਰ ਗਿਆਨ ਸਿੰਘ ਮਾਨ ਸਾਹਿਬ ਬਰਗਾੜੀਅਨ ਸਾਹਿਬ ਮੋਰਚੇ ਦੇ, ਸਾਡੇ ਨਾਲ ਬਹਾਦਰ ਸਿੰਘ ਰਾਓ ਜੀ ਅਤੇ ਹਰਜੀਤ ਸਿੰਘ ਲੌਂਗੀਆ ਸੈਨਿਕ ਸਮਾਜ ਦੇ ਸਰਪ੍ਰਸਤ ਦੇ ਪ੍ਰਧਾਨਾਂ ਨੇ ਵੀ ਸਾਨੂੰ ਉਮੀਦ ਦੇ ਦਿੱਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਤੁਹਾਡੇ ਆਇਆ ਤੁਸੀਂ ਕੀ ਵਿਸ਼ਵਾਸ ਦਿੰਦੇ ਇਹਨੂੰ, ਕਾਮਯਾਬ ਹੋਵੋਗੇ ਜੀ? ਤੁਹਾਡੇ ਵੱਲੋਂ ਪੂਰਾ ਸਹਿਯੋਗ ਰਹੇਗਾ, ਸਹਿਯੋਗ ਪੂਰਾ ਪਿੰਡ ਦਾ ਸਹਿਯੋਗ। ਕਿਹਨੂੰ ਵੋਟ ਪਾਉਂਦੇ ਤੁਸੀਂ? ਵਿਕਰਮ ਸਿੰਘ ਨੂੰ ਪਾਓਗੇ ਜੀ, ਜਿਹੜੇ ਨਿਸ਼ਾਨ ਤੇ ਮੋਹਰ ਹਾਥੀ ਤੇ ਮੋਹਰ ਲਾਉਂਗੇ ਜੀ। ਠੀਕ ਹੈ, ਹਾਥੀ ਜੇ ਲਾਉਂਗੇ ਜੀ, ਹਾਥੀ ਜੋ, ਹਾਂਜੀ ਹਾਂਜੀ, ਤੁਸੀਂ ਹਾਥੀ ਤੇ ਲਾਵਾਂਗੇ। ਕਿਉਂ ਰਾਖੀ ਲਾਉਂਗੇ ਕਿ ਦੂਜੇ ਪਾਰਟੀ ਨੂੰ ਜਾਓਗੇ? ਅਸੀਂ ਕੰਮ ਨਹੀਂ ਕਰਦੇ, ਸਾਡਾ ਅੱਜ ਤੱਕ ਨਾ ਮੂੰਹ ਦੇਖਿਆ ਨਾ ਦੇਖਿਆ ਜੀ। ਕਿਹੜੇ ਕਿਹੜੇ ਪਾਰਟੀ ਦੋ ਵਾਰ ਜਿਹੜੇ ਆਉਂਦੇ ਸੀ ਪਹਿਲਾਂ? ਪਹਿਲਾਂ ਜੀ ਕਾਂਗਰਸ, ਕਾਂਗਰਸ ਆਮ ਜਨਤਾ,
ਹੁਣ ਤੁਸੀਂ ਬਿਕਰਮ ਸਿਸੋਦੀਆ ਵੋਟ ਪਾਉਂਗੇ? ਹਾਂਜੀ ਹਾਂਜੀ ਅੱਜ ਦਾ ਜਿਹੜਾ ਸਾਡਾ ਟੂਰ ਪ੍ਰੋਗਰਾਮ ਹੈ ਉੱਥੋਂ ਪਹਿਲਾਂ ਹੁਣ ਸਰਸਾ ਨਿਕਲ ਜਾਣਾ ਸੀ ਚੱਕੀਆਂ ਕਰਕੇ ਆਏ ਇਹ ਪਿੰਡ ਕੋਟਾ ਵਾਨਕੋਟ ਹੈ ਹੁਣ ਅਸੀਂ ਸਰਸਾ ਨਿਕਲ ਕਰਨਾ ਸਰਸਾ ਨਿਕਲ ਦੇ ਬਾਅਦ ਫਿਰ ਅਸੀਂ ਜਾਂਦਲੇ ਜਾਣਾ ਜਾਂਦਲੇ ਦੇ ਬਾਅਦ ਫਿਰ ਅਸੀਂ ਉਹਦੇ ਬਾਅਦ ਗੋਲਣੀ ਗੋਲਣੀ ਬਾਅਦ ਮੇਘਪੁਰ ਹੁੰਦੇ ਹੋਏ ਅਸੀਂ ਜਾ ਕੇ ਭੰਗਲਾ ਜਾ ਕੇ ਜਾ ਰਹੇ 12 ਪ੍ਰੋਗਰਾਮ ਕਰਕੇ ਅਸੀਂ ਅੱਜ ਖਤਮ ਕਰਨੇ ਹਾਂ ਲੋਕਾਂ ਦਾ ਬਹੁਤ ਵੱਡਾ ਉਤਸਾਹ ਹੈ ਕਿਉਂਕਿ ਜਿਹੜੇ ਦੋਨੋਂ ਉਮੀਦਵਾਰ ਨੇ ਉਹ ਬਾਹਰੋਂ ਨੇ ਔਰ ਵੱਡੇ ਪੱਧਰ 'ਤੇ ਲੋਕਾਂ 'ਚ ਅੰਦਰ ਅੰਦਰ ਇੰਨਾ ਰੋਸ ਹੈ ਦਿਨ ਪ੍ਰਤੀ ਦਿਨ ਸੋਢੀ ਸਾਹਿਬ ਦੇ ਹੱਕ 'ਚ ਲੋਕਾਂ ਦਾ ਇੱਕ ਬਹੁਤ ਵੱਡਾ ਹਜ਼ੂਮ ਆ ਉਹ ਇਕੱਠਾ ਹੁੰਦਾ ਜਾ ਰਿਹਾ ਔਰ ਮੈਨੂੰ ਪੱਕਾ ਭਰੋਸਾ ਕਿ ਪੰਜਾਬ ਦੇ ਵਿੱਚ 13 ਦੀਆਂ 13 ਜਿਹੜੀਆਂ ਸੀਟਾਂ PDA ਲੈ ਕੇ ਜਾਊਗਾ ਔਰ ਬਿਕਰਮ ਸਿੰਘ ਸੋਢੀ ਸਾਹਿਬ ਬਹੁਤ ਵੱਡੀ ਲੀਡ ਲੈ ਕੇ ਇੱਥੋਂ ਉਹਨਾਂ ਨੂੰ ਚੰਦੂ ਮਾਰਾ ਤਾਂ 4 ਨੰਬਰ 'ਤੇ ਫਿਰਦਾ ਅੱਜ ਕੱਲ੍ਹ ਔਰ ਸਾਡਾ ਜਿਹੜਾ ਮੇਨ ਮੁਕਾਬਲਾ ਉਹ ਤਿਵਾੜੀ ਨਾਲ ਆ ਤਿਵਾੜੀ ਵੀ ਸਾਡੇ ਅੱਜ ਕੱਲ੍ਹ ਪਿੱਛੇ ਚੱਲਦਾ ਸੋਢੀ ਸਾਹਿਬ ਵੱਡੇ ਬਦਲ ਜਿੱਤ ਕੇ ਇਹ ਭੈਣ ਮਾਇਆਵਤੀ ਨੂੰ ਦੇਗਾ ਪ੍ਰਧਾਨਮੰਤਰੀ ਬਣ ਦੇ ਠੀਕ ਹੈ ਜੀ ਇਹਨਾਂ ਦਾ ਇਸ ਸੋਢੀ ਸਾਹਿਬ ਗੱਲ ਕਰਨੀ ਸੋਢੀ ਸਾਹਿਬ ਕੀ ਵਿਸ਼ਵਾਸ ਦਿੰਦੇ ਤੁਸੀਂ ਲੋਕਾਂ ਨੂੰ? ਮੈਂ ਇਹਨਾਂ ਨੂੰ ਦੁਆ ਵਿਸ਼ਵਾਸ ਸਭ ਤੋਂ ਪਹਿਲਾਂ ਦਿਲਾਉਣਾ ਚਾਹਾਂਗਾ ਕਿ ਮੈਂ ਆਪਣੇ ਇਲਾਕੇ ਦੀ ਬਾਂਹ ਫੜ ਕੇ ਰੱਖਾਂਗਾ ਜਿੱਦਾਂ ਮੈਂ ਇਹਨਾਂ ਨੂੰ ਕਿਹਾ ਵੀ ਹੈ ਕਿ ਮੈਂ ਕਦੇ ਪਿੱਠੀ ਨਾਲ ਦਿਖਾਊਂਗਾ ਕਿ ਮੈਂ ਹਮੇਸ਼ਾ ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਹਾਂ ਅਤੇ ਮੈਂ ਆਪਣੇ ਇਲਾਕੇ ਦੀ ਸਾਂਭ ਸੰਭਾਲ ਖੁਦ ਕਰਾਂਗਾ ਕਿਉਂਕਿ ਸਾਡੇ ਇਲਾਕੇ ਦਾ ਬੇਇਨਸਾਫੀਆਂ ਜਿਹੜੀਆਂ ਹੋਈਆਂ ਪਿਛਲੇ 70-72 ਸਾਲਾਂ ਤੋਂ ਉਹ ਹੁਣ ਅਸੀਂ ਅੱਗੇ ਤੋਂ ਹੋਣ ਨਹੀਂ ਦੇਵਾਂਗੇ ਅਸੀਂ ਆਪਣੇ ਇਲਾਕੇ ਦੀ ਸੰਭਾਲ ਆਪਣੇ ਖਰਚ ਰੱਖਾਂਗੇ ਅਸੀਂ ਬਾਹਰਲੇ ਲੀਡਰਾਂ ਦੀ ਸਾਨੂੰ ਲੋੜ ਨਹੀਂ ਹੈਗੀ ਜਿਹਦੇ ਨਾਲ ਸਾਡੇ ਇਲਾਕੇ ਦਾ ਕੋਈ ਹਮਦਰਦੀ ਨਹੀਂ ਹੈਗੀ ਸਾਡੇ ਇਲਾਕੇ ਵਾਲੇ ਨਾਲ ਕੋਈ ਦਰਦ ਨਹੀਂ ਹੈਗਾ ਇਹਦਾ ਕੋਈ ਰਿਸ਼ਤਾ ਨਹੀਂ ਜੁੜਦਾ ਸਾਡੇ ਇਲਾਕੇ ਨਾਲ ਇਹਨਾਂ ਚੰਦ ਸ਼ਬਦਾਂ ਨਾਲ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦਾ ਕਿ ਮੈਂ ਹਮੇਸ਼ਾ ਹਮੇਸ਼ਾ ਇਹਨਾਂ ਦੇ ਸਾਥ ਹਾਂ ਦੁੱਖ ਸੁੱਖ ਦੇ ਸਾਥ ਹਾਂ ਹਰ ਕੰਮ 'ਚ ਇਹਨਾਂ ਦੇ ਸਾਥ ਹਾਂ ਵਿਕਾਸ ਕਰਾਂਗਾ। ਜਾਂ ਇਸ ਸਾਲ ਵਿਕਰਮਜੀਤ ਸਿੰਘ ਸੋਢੀ ਜਿਹਨਾਂ ਨੇ ਵਿਸ਼ਵਾਸ ਦਿੱਤਾ ਕਿ ਇਸ ਇਲਾਕੇ ਦੇ ਲੋਕਾਂ ਦਾ ਬਿਲਕੁਲ ਸਾਥ ਦੇਣਗੇ ਕਿਉਂਕਿ ਕਾਂਗਰਸ ਔਰ ਅਕਾਲੀ ਪਾਰਟੀ ਦੇ ਜਿਹੜੇ ਦੋਨੋਂ ਉਮੀਦਵਾਰ ਹੈ ਉਹ ਬਾਹਰੇ ਹਨ ਅਤੇ ਸਾਡੇ ਇਹਨਾਂ ਇਲਾਕੇ ਦੇ ਲੋਕਾਂ ਦੇ ਵਿੱਚ ਆਉਣ ਦੇ ਵਿੱਚ ਬਿਲਕੁਲ 5 ਸਾਲਾਂ ਦੇ ਵਿੱਚ ਮੂੰਹ ਨਹੀਂ ਦਿਖਾਇਆ। ਧੰਨਵਾਦ ਜੀ।